ਅੰਦਰ ਉਹ ਕੀੜੇ ਰੌਲਾ ਬੋਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਵਾਟਰਮੈਲਨ ਰੂਹ ਅਫਜ਼ਾ ਤੇ ਵਿੱਚ ਪਾਵਾਂਗੇ ਇਹਦੇ ਦੁੱਧ ਨਾਲ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ ਗੂੰਦ। ਸੋ ਵਾਟਰਮੈਲਨ ਵਾਲਾ ਦੁੱਧ ਵਾਲਾ ਰੂਹ ਅਫਜ਼ਾ ਜਿਹਦੇ ਲਈ ਅਸੀਂ ਵਾਟਰਮੈਲਨ ਲਿਆ ਕੱਟ ਕੇ ਇਹਦੇ ਵਿੱਚੋਂ ਬੀਜ ਅਸੀਂ ਸਾਰੇ ਕੱਢੇ ਹੋਏ ਨੇ। ਇਹ ਰੂਹ ਅਫਜ਼ਾ ਦੁੱਧ ਆ ਤੇ ਆ ਜਿਹੜੇ ਅਸੀਂ ਬਾਅਦ ਚ ਜੂਸ ਬਣਾ ਕੇ ਇਹਦੇ ਉੱਤੇ ਪਾਉਣੇ ਨੇ ਉਹ ਆ ਤੇ ਆ ਗ੍ਰਾਈਂਡ ਕਰਕੇ ਚੀਨੀ ਰੱਖੀ ਆ ਕਿਉਂਕਿ ਮਿੱਠੀ ਚੀਨੀ ਛੇਤੀ ਖੁਰਦੀ ਨਹੀਂ। ਆ ਥੋੜਾ ਜਿਹਾ ਅਸੀਂ ਗੂੰਦ ਵੀ ਭਿਓ ਕੇ ਰੱਖਿਆ ਹੋਇਆ ਕਿਉਂਕਿ ਇਹ ਠੰਡਾ ਹੁੰਦਾ, ਗਰਮੀਆਂ 'ਚ ਬਹੁਤ ਵਧੀਆ। ਰੂਹ ਅਫਜ਼ਾ ਵੀ ਠੰਡਾ, ਤਰਬੂਜ ਵੀ ਠੰਡਾ, ਗਰਮੀਆਂ 'ਚ ਪੀਣ ਲਈ ਬਹੁਤ ਹੀ ਜ਼ਿਆਦਾ ਵਧੀਆ। ਇਹਦੇ ਵਿੱਚ ਵਿਟਾਮਿਨ ਵੀ ਬਹੁਤ ਜ਼ਿਆਦਾ ਹੁੰਦੇ ਨੇ। ਆ ਕਚੀਰਾ ਗੂੰਦ ਆ ਕਿ ਕਤੀਰਾ ਗੂੰਦ ਆ ਤੁਹਾਡੇ ਏਰੀਏ 'ਚ ਕੀ ਕਹਿੰਦੇ ਦੱਸਿਓ। ਅਸੀਂ ਇਹਨੂੰ ਕਹਿੰਦੇ ਆ ਕਚੀਰਾ ਗੂੰਦ, ਕਈ ਕਤੀਰਾ ਗੂੰਦ ਕਹਿੰਦੇ ਨੇ। ਅਸੀਂ ਸਭ ਤੋਂ ਪਹਿਲਾਂ ਆਪਾਂ ਮਿਕਸੀ ਦਾ ਜੱਗ ਲਵਾਂਗੇ। ਇਹਦੇ ਵਿੱਚ ਜਿਹੜਾ ਆਪਾਂ ਨੇ ਤਰਬੂਜ ਕੱਟ ਕੇ ਰੱਖਿਆ ਹੋਇਆ, ਪੀਸ ਕੱਟ ਕੇ ਇਹਨਾਂ ਨੂੰ ਵਿੱਚ ਪਾ ਲੈਣਾ ਹੈ। और ये हम जग मिक्सी के उत्ते रख लिया। हम आप ग्राइंड कर थोड़ा ग्राइंड हो कर लिए, थोड़ा जहा घट होया। वैसे भी स्वाद लगना सी। हाँ वधिया लगूगा। ਇਹਦੇ ਵਿੱਚ ਆਪਾਂ ਨੇ ਬਰਫ਼ ਪਾ ਕੇ ਰੱਖੀ ਹੋਈ ਆ। ਹੁਣ ਆਪਾਂ ਨੇ ਇਹਦੇ ਵਿੱਚ ਦੁੱਧ ਪਾ ਲੈਣਾ। ਫਿਰ ਆਪਾਂ ਨੇ ਪਾਉਣਾ ਇਹਦੇ ਵਿੱਚ ਰੂਹ ਅਫਜ਼ਾ। ਘੱਟੋ ਘੱਟ ਅੱਧਾ ਕੱਪ ਪਾ ਲਓ। ਸਾਡੀ ਕੜਛੀ ਵੱਡੀ ਹੈ, ਇਹਦੇ ਪੂਰਾ ਅੱਧਾ ਕੱਪ ਹੀ ਹੋਊਗਾ। ਇਹਦੇ ਵਿੱਚ ਮਿਕਸ ਕਰ ਲਓ। ਛਬੀਲ ਵਾਲਾ ਪਾਣੀ ਬਣ ਗਿਆ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ ਕਿਉਂਕਿ ਵਾਟਰਮੈਲਨ ਪਹਿਲੇ ਬਹੁਤ ਜ਼ਿਆਦਾ ਮਿੱਠਾ ਹੁੰਦਾ। ਚੀਨੀ ਥੋੜੀ ਪਾਓ। ਦੁੱਧ ਦੇ ਵਿੱਚ ਜਿਹੜਾ ਰੂਹ ਅਫਜ਼ਾ ਪਾਇਆ ਸੀ ਉਹਦੇ ਵਿੱਚ ਆਪਾਂ ਨੇ ਚੀਨੀ ਪਾਈ ਆ। ਇਹਨੂੰ ਚੰਗੀ ਤਰ੍ਹਾਂ ਮਿਲਾ ਲਓ, ਵਿੱਚ ਮਿਕਸ ਕਰ ਲਓ। ਵੈਸੇ ਮੈਂ ਗ੍ਰਾਈਂਡ ਕਰਕੇ ਰੱਖੀ ਹੋਈ ਹੈ, ਮਿਕਸ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਚੀਰਾ ਗੂੰਦ। ਚਾਹੇ ਤੁਸੀਂ ਇਕੱਲੇ ਗਲਾਸ ਦੇ ਵਿੱਚ ਮਿਕਸ ਕਰ ਲਓ, ਚਾਹੇ ਤੁਸੀਂ ਸਾਰੇ ਇਹਦੇ ਵਿੱਚ ਹੀ ਮਿਕਸ ਕਰ ਲਓ। ਇੱਕ ਦਿਨ ਪਹਿਲਾਂ ਭਿਓ ਕੇ ਰੱਖਣਾ ਪੈਂਦਾ? ਨਹੀਂ, ਇਹ ਮੈਂ ਹੁਣੇ ਭਿਓਤੀ ਸੀ, 2 ਘੰਟੇ ਹੋਏ ਨੇ। ਥੋੜੇ ਜਿਹੇ ਕੋਸੇ ਪਾਣੀ 'ਚ ਭਿਓਤੀ ਸੀ, ਫਿਰ ਜਲਦੀ ਫੁੱਲ ਜਾਂਦੀ ਹੈ ਜੇ ਤੁਹਾਨੂੰ ਜਲਦੀ ਚਾਹੀਦੀ ਹੈ। ਜਿਹੜਾ ਤੁਸੀਂ ਵਾਟਰਮੈਲਨ ਦਾ ਜੂਸ ਬਣਾ ਕੇ ਰੱਖਿਆ, ਇਹ ਜਿਹਦੇ ਵਿੱਚ ਦੁੱਧ ਦੇ ਵਿੱਚ ਆਪਾਂ ਨੇ ਰੂਹ ਅਫਜ਼ਾ ਤੇ ਕਚੀਰਾ ਗੂੰਦ ਪਾ ਕੇ ਰੱਖਿਆ, ਇਹਨੂੰ ਆਪਾਂ ਨੇ ਮਿਕਸ ਕਰ ਲੈਣਾ। ਭਾਂਡਾ ਛੋਟਾ ਮੰਮੀ ਤੁਹਾਡਾ। ਆ ਲਓ ਜੀ, ਆਪਣਾ ਜੂਸ ਹੋ ਗਿਆ ਵਾਟਰਮੈਲਨ ਦਾ ਤਿਆਰ। ਜਿਹੜੇ ਆਪਾਂ ਨੇ ਬਰੀਕ ਕੱਟ ਕੇ ਰੱਖੇ ਨੇ, ਇਹ ਵੀ ਆਪਾਂ ਨੇ ਸਾਰੇ ਵਿੱਚ ਹੀ ਪਾ ਲੈਣੇ ਨੇ। ਜਦੋਂ ਆਪਾਂ ਪੀਂਦੇ ਹਾਂ ਇਹਨਾਂ ਦਾ ਟੇਸਟ ਬੜਾ ਹੀ ਵਧੀਆ ਆਉਂਦਾ। ਤੁਸੀਂ ਇਹਦੇ ਵਿੱਚ ਪੁਦੀਨਾ ਵੀ ਪਾ ਸਕਦੇ ਹੋ ਕਿਉਂਕਿ ਪੁਦੀਨਾ ਠੰਡਾ ਹੁੰਦਾ। ਅਸੀਂ ਤਾਂ ਨਹੀਂ ਪਾਇਆ, ਕਈ ਸਾਡੇ ਮੈਂਬਰ ਇਹਦੇ ਵਿੱਚ ਲਾਈਕ ਨਹੀਂ ਕਰਦੇ। ਚਟਨੀ ਚੁਟਨੀ ਤਾਂ ਵਧੀਆ ਖਾਂਦੇ ਨੇ ਸਾਰੇ। ਇਹ ਲਓ ਜੀ, ਆਪਣਾ ਤਿਆਰ ਆ ਹੁਣ ਠੰਡਾ ਸ਼ਰਬਤੇ ਆਜ਼ਮ, ਜਿਵੇਂ ਉਹ ਕਹਿੰਦੇ ਹੁੰਦੇ ਨੇ ਫਿਲਮਾਂ 'ਚ। ਪਤਾ ਨਹੀਂ ਕਿਹੜੇ ਜ਼ਮਾਨੇ ਵਾਲੀਆਂ ਫਿਲਮਾਂ ਦੇਖੀਆਂ ਮੰਮੀ ਤੁਸੀਂ। ਸ਼ਰਬਤੇ ਆਜ਼ਮ ਨਹੀਂ, ਆਪ ਪੀਜੀਏ। ਤੁਸੀਂ ਟੇਸਟ ਕਰਨਾ ਜੀ ਪਹਿਲਾਂ ਤੂੰ ਪੀ ਕੇ ਦੱਸ ਸਾਨੂੰ ਕਿਆ ਚਾਹੁੰਦਾ। ਹਾਂ ਮੈਂ ਕਰਨਾ ਸੀ, ਬਾਅਦ 'ਚ ਕਹਿੰਦਾ ਉਹ ਵਿੱਚ ਘੜਤਾ ਉਹਨੇ ਜਦੀ ਉਹ ਵਾਟਰਮੈਲਨ। ਬਹੁਤ ਜ਼ਿਆਦਾ ਸਵਾਦ ਹੈ। ਵਧੀਆ ਲੱਗਿਆ। ਇਹ ਅਸੀਂ ਕਿਸੇ ਰਿਸ਼ਤੇਦਾਰਾਂ ਦੇ ਪੀਤਾ ਸੀ। ਅਸੀਂ ਟਰਾਈ ਕਰਕੇ ਦੇਖਦੇ ਹਾਂ, ਵਧੀਆ ਲੱਗਿਆ ਸੀ ਸਾਨੂੰ ਬਹੁਤ ਜ਼ਿਆਦਾ। ਫਿਰ ਅਸੀਂ ਵੀ ਬਣਾ ਕੇ ਦੇਖੀਏ। ਅਸੀਂ ਬਣਾ ਲਿਆ ਅੱਜ। ਲੋ ਜੀ, ਹੁਣ ਆਪਾਂ ਟਰਾਈ ਕਰਦੇ ਆ ਆਹ ਵਾਲਾ ਸ਼ਰਬਤ। ਰੰਗ ਕਿੰਨਾ ਜ਼ਿਆਦਾ ਸੋਹਣਾ। ਜਿਹੜੇ ਵਾਟਰਮੈਲਨ ਦਾ ਪਲਪ ਜਾਂ ਕਹਿ ਲਓ ਜਾਂ ਛੋਟੇ ਸਮਾਲ ਚੰਕਸ ਸੀਗੇ ਉਹ ਉੱਪਰ ਤੈਰ ਰਹੇ ਨੇ, ਨਾਲ ਮਾੜੀ ਜਿਹੀ ਬਰਫ਼। ਬਾਕੀ ਆਹ ਰੰਗ ਤਾਂ ਵੈਸੇ ਆਪਾਂ ਨੂੰ ਵਧੀਆ ਲੱਗਦਾ ਹਨਾ। ਰੂਹ ਅਫਜ਼ਾ ਦੀ ਲੱਸੀ ਵੀ ਹੁੰਦੀ ਆ, ਰੂਹ ਅਫਜ਼ਾ ਦਾ ਪਾਣੀ, ਛਬੀਲ ਵਾਲਾ ਪਾਣੀ, ਸਾਰਾ ਕੁਛ। ਕਈ ਸਿੱਧਾ ਹੀ ਰੂਹ ਅਫਜ਼ਾ ਪਾਣੀ 'ਚ ਮਿਲਾ ਕੇ ਪੀਂਦੇ ਆ, ਕਈ ਦੁੱਧ 'ਚ ਮਿਲਾ ਕੇ ਪੀਂਦੇ ਆ। ਸੋ ਆਪਾਂ ਟਰਾਈ ਕਰਦੇ ਆ। ਮੈਂ ਸੱਚੀ ਗੱਲ ਦੱਸਾਂ, ਮੈਂ ਇੱਕ ਘੁੱਟ ਆਲਰੇਡੀ ਭਰ ਚੁੱਕੇ ਆ। ਵੀਡੀਓ ਹੁਣ ਬਣਾ ਦੂੰਗੀ। ਉਹ ਵਾਟਰਮੈਲਨ ਨੂੰ ਵੀ ਜਮੇ ਉੱਤੇ ਨੇ। ਉਹ ਪੂਰੇ ਤਰੂਗਾ ਹਲਕਾ ਨਾ। ਪਾਣੀ ਘੱਟ ਆਉਂਦਾ ਪਹਿਲਾਂ ਜਦੋਂ ਘੁੱਟ ਭਰਦੇ ਆ ਵਾਟਰਮੈਲਨ 'ਚ।
ਦੇ ਪੀਸਿਸ ਨੇ ਜਿਹੜੇ ਬਾਹਲੇ ਜ਼ਿਆਦਾ ਆਉਂਦੇ ਆ। ਕੀ ਕਹਿੰਦੇ ਸੀ ਇਹਨੂੰ, ਬਦਾਣਾ ਦਵਾਣਾ ਵੀ ਕਹਿੰਦੇ ਆ, ਮੈਨੂੰ ਪਤਾ ਲੱਗਿਆ। ਸਾਡੇ ਤਾਂ ਇਹਨੂੰ ਮਤੀਰਾ ਤੇ ਤਰਬੂਜ ਤਾਂ ਮੈਂ ਸੁਣਿਆ, ਆਪਾਂ ਆਪਣੇ ਕਹਿੰਦੇ ਆ ਦਵਾਣਾ ਮਤਲਬ ਨਵਾਂ ਵਰਡ ਪਤਾ ਲੱਗਿਆ ਇਹ ਚੈਨਲ ਦੇ ਕਰਕੇ। ਸੋ ਬਹੁਤ ਸੌਖੀ ਰੈਸਪੀ ਆ, ਤੁਸੀਂ ਵੀ ਟਰਾਈ ਕਰਿਓ, ਡਿਲੀਸ਼ੀਅਸ ਵੀ ਆ। ਜਿਹੜੇ ਸਾਰੇ ਇੰਗਰੀਡੀਐਂਟਸ ਵੀ ਨੇ ਈਜ਼ੀਲੀ ਅਵੇਲੇਬਲ ਨੇ, ਰੂਹ ਅਫਜ਼ਾ, ਦੁੱਧ, ਪਾਣੀ, ਬਰਫ਼, ਵਾਟਰਮੈਲਨ। ਇਹ ਹੈਗਾ ਜੀ ਰਾਜਦੀਪ ਸਿੰਘ ਦਾ ਗਲਾਸ। ਲੋਕੀ ਕਹਿ ਦਿੰਦੇ ਆ ਵੀ ਕਿਊਟ ਬਾਹਲਾ ਮਾਂ, ਫਿਰ ਇਹਦੀ ਸਪੈਸ਼ਲ ਐਂਟਰੀ ਚਾਹੀਦੀ ਆ, ਮੈਂਸ਼ਨ ਕਰਨਾ ਪੈਂਦਾ। ਕੀ ਪਾਇਆ ਹੋਇਆ ਤੇ ਦੱਸੋ ਵੀ। ਹੋਰ ਚਿੱਟਾ ਕਾਹਦੇ ਵਾਸਤੇ ਆ ਇਹ? ਕਚੀਰਾ ਗੂੰਦ, ਦੁੱਧ ਵੀ ਆ। ਬਹੁਤ ਸਵਾਦ ਵਧੀਆ ਲੱਗਿਆ। ਕੋਈ ਹੋਰ ਮਿਲਾ ਅੱਜ ਤਾਂ ਗੱਲ ਕਹੀ ਆ ਤਾਂ ਬਹੁਤ ਸਵਾਦ ਆ। ਚਲੋ ਡੈਡੀ ਵੀ ਆ ਗਏ, ਡੈਡੀ ਬਾਹਰ ਬੈਠੇ ਸੀਗੇ। ਆ ਮੇਰੇ ਦੋਸਤ ਆਏ ਸੀ, ਅਸੀਂ ਗੱਲਾਂ ਕਰਦੇ ਸੀਗੇ, ਮੈਨੂੰ ਆਵਾਜ਼ ਪਈ ਫਿਰ ਹੁਣ ਮੈਂ ਪੀ ਕੇ ਦੱਸਦਾ। ਰਾਹ ਦੀ ਪੁੱਤਰੀ ਤੈਨੂੰ ਕਿਵੇਂ ਲੱਗਿਆ? ਪਾਰੀ ਤਾਂ ਕਰਦੇ ਸਬਸਕ੍ਰਾਈਬਰਾਂ ਨੂੰ ਇੱਕ, ਪਾਰੀ ਤਾਂ ਕਰਦੇ ਇੱਕ ਸਬਸਕ੍ਰਾਈਬਰਾਂ ਨੂੰ। ਹਾਂ ਤੁਸੀਂ ਨਾ ਕਰ ਦਿਓ ਡੈਡੀ। ਬਈ ਬਹੁਤ ਵਧੀਆ ਬਣਿਆ। ਕਚੀਰਾ ਗੂੰਦ ਇਹ ਕਈ ਆਈਟਮਾਂ ਪਈਆਂ। ਬਾਕੀ ਤੁਹਾਨੂੰ ਪਤਾ ਵੀ ਸ਼ਾਮ ਦੇ ਟਾਈਮ ਫਿਰ ਘੱਟੀ ਪਤਾ ਲੱਗਦਾ। ਉਹਦੀ ਵੀ ਰਾੜੀ ਵੀਡੀਓ ਪਾਉਣੀ ਪੈਣੀ ਹੈ ਨਾ ਕਿਸ ਦਿਨ। ਲੱਗਦੀ ਗਲਾਸ, ਮੌਸਮ ਠੰਡਾ। ਮੱਗਰ ਸਿੰਘ ਜਿੰਦਾਬਾਦ। ਅੰਦਰ ਉਹ ਕੀੜੇ ਰੌਲਾ ਵਾਲੇ ਨਮਕੀਨ ਮਾੜੀ ਜੀ ਜਾਂ ਅੰਡੇ ਬਾਲ ਲਓ ਮਨਰਾਜ। ਉਹ ਵੀ ਗੀਰੀ ਪਕੌੜੇ ਵਾਲੀ ਹੈ ਨਾ ਦੂਜੀ। ਜੇ ਅੰਡੇ ਵਾਲੇ ਤਾਂ ਪਤਾ ਲੱਗ ਜਾਂਦਾ, ਰੌਲਾ ਪੈ ਜਾਂਦਾ। ਇਹ ਤਾਂ ਚੁੱਪ ਕਰਕੇ ਗੀਰੀ ਪਕੌੜਾ ਜਾਂ ਨਮਕੀਨ ਕਾਜੂ ਬਦਾਮ ਦਾ ਜਾਂ ਫਿਰ ਚਿਪਸ, ਉਹਦੇ ਕਰਕੇ ਇੱਕ ਮੰਮੀ ਨੇ ਡੈਡੀ ਕੁਛ ਕਹਿੰਦੇ। ਉਹਦਾ ਮੰਮੀ ਨੂੰ ਪਤਾ ਹੀ ਲੱਗਦਾ ਚੋਰੀ ਕਰਦਾ ਪੈਂਦਾ। ਮੈਂ ਦੱਸਦਾ ਇਹ ਖਰਾਬ ਆ। ਇੱਕ ਇਹ ਮਗਰੋਂ ਇਹ ਜਿਹਨੂੰ ਪਤਾ ਲੱਗਦਾ। ਮੈਂ ਦੱਸਦਾ ਕੀ ਸਵਾਦ ਲੱਗਿਆ ਮਨਰਾਜ ਸਿੰਘ ਤੈਨੂੰ ਇਹ ਚ? ਮੈਨੂੰ ਇਹ ਜਿਹੜਾ ਵਾਟਰਮੈਲਨ ਪਾਇਆ ਸੀ। ਅੱਜ ਤਾਂ ਕੂਲਰ ਲਿਆਂਦਾ, ਕੂਲਰ ਦੀ ਖੁਸ਼ੀ ਚਾਹੇ ਨਵਾਂ ਕੂਲਰ ਲਿਆਂਦਾ। ਲੈਣੇ ਸੀ ਗਿਆ ਸੀ। ਉਹ ਕਹਿੰਦਾ ਨਹੀਂ ਡੈਡੀ ਕੂਲਰ ਹੀ ਲੈਣਾ। ਮੈਂ ਵੀ ਜਿਹੜਾ ਪਸੰਦ ਉਹਨੇ ਉਂਗਲੀ ਰੱਖੀ। ਪਤਾ ਲੱਗਦਾ ਲੱਗੇ ਹੋਏ ਨੇ ਅੱਜ। ਜਦ ਕੁੱਟ ਕੇ ਅੰਦਰ ਲੰਘਦੀ ਐ ਨਮਕੀਨ ਪਕੌੜੇ ਮੰਗਦੀ ਐ, ਤਾਂ ਹੀ ਡੈਡੀ ਅੱਜ ਘੱਟ ਹੀ ਪੀਣ ਨੂੰ ਜੀ ਕਰਦਾ। ਚੱਲੇ ਡੈਡੀ ਬਾਹਰ? ਨਹੀਂ ਮੇਰੇ ਦੋਸਤ ਚਲੇ ਗਏ, ਮੈਂ ਵੀ ਮੈਨੂੰ ਅੰਦਰ ਬੁਲਾਇਆ, ਹਨੇਰਾ ਵੀ ਹੋ ਗਿਆ। ਅੱਛਾ ਜੀ। ਉਹ ਟੀਵੀ ਲਾ ਕੇ ਦੇਖਦੇ ਆਨੰਦ ਲੈਂਦੇ ਆ। ਮੰਮੀ ਜੀ ਤੁਸੀਂ ਪੀਓ ਹੁਣ। ਤੂੰ ਕਰਕੇ ਦੇਖ ਇੱਧਰ। ਮੈਂ ਚਾਹ ਮਿੱਠੀ ਲੱਗੀ। ਕੀ ਚੀਜ਼ ਮਿੱਠੀ? ਆ ਮਿੱਠਾ ਕਿ ਪਾਰੀ ਮਿੱਠੀ ਹੈ ਬਾਬਾ? ਕਿਵੇਂ ਲੱਗਿਆ ਮੈਂ ਤੁਹਾਨੂੰ? ਪਾਰੀ ਮਿੱਠੀ ਹੈ ਨਾ, ਸਵਾਦ ਆ ਨਾ। ਉਹ ਚੰਕਸ ਜੇ ਪਾਏ ਬਾਹਲੇ ਜ਼ਿਆਦਾ ਵਧੀਆ ਲੱਗਦੇ ਆ। ਇਹ ਤਾਂ ਨਾਲੇ ਸੌਖੀ ਰੈਸਪੀ ਆ, ਸਾਰੇ ਟਰਾਈ ਕਰ ਸਕਦੇ ਆ। ਤੇ ਨਾਲੇ ਤੁਹਾਨੂੰ ਉਹ ਵੀ ਵੈਸੇ ਵੀ ਵਧੀਆ, ਕਿਉਂਕਿ ਸਾਰੀਆਂ ਚੀਜ਼ਾਂ ਵਧੀਆ ਨੇ ਵਿੱਚ। ਠੰਡੀਆਂ ਹੀ ਨੇ ਸਾਰੀਆਂ ਚੀਜ਼ਾਂ। ਵਾਟਰਮੈਲਨ, ਕਚੀਰਾ ਗੂੰਦ, ਕੋਈ ਇਨਫੈਕਸ਼ਨ ਵਾਲੀ ਚੀਜ਼ ਜਾਂ ਨੁਕਸਾਨ ਵਾਲੀ ਚੀਜ਼ ਨਹੀਂ ਹੈ। ਬੈਨੀਫਿਟ ਵਾਲੀ ਚੀਜ਼ਾਂ ਨੇ ਸਾਰੀਆਂ। ਉਹ ਖਾਣ ਨਾਲੋਂ ਤੁਸੀਂ ਆਹੀ ਬਣਾ ਕੇ ਪੀਓ, ਜ਼ਿਆਦਾ ਬੈਨੀਫਿਟ ਨੇ। डॉक्टर साहब जिंदाबाद। हमने होम्योपैथी की हुई है जिसको मेडिकल साइंस नहीं मानती, लेकिन बाय कर दो मी फिर ਬਾਏ ਸਾਰੇ ਬੱਚਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ। ਸਾਡੀ ਵੀਡੀਓ ਦੇਖਣ ਲਈ ਥੈਂਕ ਯੂ। ਤੇ ਇਹ ਜਿਹੜੀ ਸ਼ਰਬਤ ਆ ਤੁਸੀਂ ਕਿਸੇ ਵੀ ਰਿਸ਼ਤੇਦਾਰੀ 'ਚ ਜੇ ਮਿਲ ਜਾਣਾ ਜਾਂ ਗਵਾਂਢੀ, ਉਹਨਾਂ ਨੂੰ ਪਹਿਲਾਂ ਹੀ ਭੇਜ ਦਿਓ। ਜੋ ਕਹਿਣਗੇ ਨਾ ਵੀ ਕੀ ਬਣਾਈਏ, ਕਿ ਆਹ ਬਣਾ ਕੇ ਰੱਖੋ, ਆਹ ਆ ਕੇ ਪੀਵਾਂਗੇ। ਉਸ ਤੋਂ ਬਾਅਦ ਕੋਈ ਹੋਰ ਰੈਸਿਪੀ ਭੇਜ ਦਿਓ ਸਾਡੇ ਵਾਲਿਆਂ ਦੇ ਵਿੱਚੋਂ, ਚਾਹੇ ਆਲੂ ਟਿੱਕੀ, ਗੁਲਾਬ ਜਾਮੁਨ, ਕਿ ਬਾਅਦ 'ਚ ਆਹ ਬਣਾ ਲਿਓ। ਮਿਲਦੇ ਹੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਲਵ ਯੂ ਐਂਡ ਥੈਂਕ ਯੂ ਐਂਡ ਬਾਏ ਐਂਡ ਟੇਕ ਕੇਅਰ।